saw that ਜਿਹੜੀ ਹੀ advice ਮਿਲਦੀ ਸੀ ਇਹ ਵੱਡੀਆਂ ਕੰਪਨੀਆਂ ਨੂੰ like a Nike or an Adidas or ਵੱਡੇ mining companies ਜਿਹੜੀ ਬਿਜ਼ਨਸ ਆਪਣੀ ਕਮਿਊਨਿਟੀ 'ਚ ਲੋਕ ਚਲਾਉਂਦੇ ਆ ਇਹਨਾਂ ਨੂੰ ਇਹ ਸੇਮ ਐਡਵਾਈਸ ਮਿਲਦੀ ਨਹੀਂ ਸੋ ਮੈਨੂੰ ਐਂ ਦੱਸੋ ਵੀ ਬਿਜ਼ਨਸ ਕੰਸਲਟੈਂਟ ਦਾ ਇਟਸ ਟੋਟਲੀ ਨਿਊ ਹੈ ਕਮਿਊਨਿਟੀ ਦੇ ਵਿੱਚ ਅਸੀਂ ਤਾਂ ਪਲਾਨ ਕੀਤਾ ਘਰੇ ਬੈਠੇ ਪੇਰੈਂਟਸ ਘਰ ਬੈਠੇ ਹੋਏ ਕੱਲ੍ਹ ਨੂੰ ਕੰਸਟਰਕਸ਼ਨ ਕੰਪਨੀ ਸ਼ੁਰੂ ਕਰੀਏਗਾ ਯੈਸ ਰਜਿਸਟਰਡ ਇਟ 3 ਦਿਨਾਂ ਦੇ ਵਿੱਚ ਵੈਨ ਲਓ ਵਿੱਚ ਪੁੱਟ ਸਮ ਟੂਲਸ ਲੈਟਸ ਸਟਾਰਟ ਇਟ ਦੈਟਸ ਹਾਊ ਵੀ ਡੂ ਇਟ ਹਾਂਜੀ ਐਬਸੋਲੂਟਲੀ ਸ਼ੁਰੂ ਕਰਨਾ ਕੋਈ ਵੀ ਉਹਦੇ 'ਚ ਤੁਸੀਂ ਬੀਇੰਗ ਏ ਬਿਜ਼ਨਸ ਕੰਸਲਟੈਂਟ ਤੁਸੀਂ ਕੀ ਮੇਰੀ ਮਦਦ ਕਰਦੇ ਹੋ ਇਹ ਐਕਚੁਅਲੀ ਜਿਹੜੀ ਕੰਸਲਟਿੰਗ ਆ ਇਟਸ ਸਟਿਲ ਨਾਟ ਫॉर ਪੀਪਲ ਦੈਟ ਆਰ ਜਸਟ ਸਟਾਰਟਿੰਗ ਬਿਜ਼ਨਸਿਸ ਪ੍ਰਾਇਮਰੀਲੀ ਇਹ ਜਿਹੜੇ ਲੋਕਾਂ ਨੇ ਸ਼ੁਰੂ ਕੀਤੇ ਆ ਤੇ ਚਲਾਏ ਆ ਬਿਜ਼ਨਸ ਆਪਣੀ ਕਮਿਊਨਿਟੀ 'ਚ ਇਟਸ ਟੂ ਹੈਲਪ them ਸੋ ਅ ਲੋਟ ਆਫ ਪੀਪਲ ਜਿਹੜੇ ਬਿਜ਼ਨਸ ਚਲਾਉਂਦੇ ਆ ਉਹ ਡੇ ਟੂ ਡੇ ਆਪਰੇਸ਼ਨਸ ਦੇਖਦੇ ਆ ਪਰ ਇਹਨਾਂ ਨੂੰ ਉਹ ਸੇਮ ਐਡਵਾਈਸ ਮਿਲਦੀ ਨਹੀਂ ਜਿਹੜੀ ਵੱਡੀ ਕੰਪਨੀਆਂ ਨੂੰ ਮਿਲਦੀ ਆ ਸੋ ਫੋਰ ਐਗਜ਼ਾਮਪਲ ਕਮਿਊਨਿਟੀ ਦੇ ਲਈ ਜਿਸ ਤਰ੍ਹਾਂ ਉਹ ਇੱਕ ਵਧੀਆ ਲੋਇਰ ਰੱਖਦੇ ਆ ਇੱਕ CPA ਰੱਖਦੇ ਆ ਹਾਂਜੀ ਐਂਡ ਫਿਰ ਫੁੱਲ ਟਾਈਮ ਉਹਨਾਂ ਨੂੰ ਇੱਕ ਬਿਜ਼ਨਸ ਕੰਸਲਟੈਂਟ ਵੀ ਰੱਖਣਾ ਚਾਹੀਦਾ ਜੇ ਇਫ ਦੇ ਆਰ ਮੇਕਿੰਗ ਗੁੱਡ ਮਨੀ ਫੁੱਲ ਟਾਈਮ ਡੈਫੀਨਿਟਲੀ ਨਾਟ ਆਪਣੇ ਆਪ ਨੂੰ ਫਸਦੇ ਆ ਕਿਤੇ ਮੰਨ ਲਓ ਮੇਰਾ ਆਡਿਟ ਹੋ ਗਿਆ ਦੈਨ ਆਈ ਰਨ ਟੂ CPA ਬਿਜ਼ਨਸ ਲਾਸ ਕਰ ਰਿਹਾ ਤਾਂ ਅਸੀਂ ਕਹਾਂਗੇ ਵੀ ਕੰਸਲਟੈਂਟ ਨੂੰ ਲਈਏ ਫਸਟ ਜਨਰੇਸ਼ਨ ਜਿਹੜੀ ਬਿਜ਼ਨਸ ਸ਼ੁਰੂ ਕਰਦੀ ਹੈ ਜਿਵੇਂ ਅਸੀਂ ਸ਼ੁਰੂ ਕੀਤਾ ਕਿਸੇ ਨੇ ਵੀ ਕੀਤਾ ਉਹ ਕਿਉਂ ਨਹੀਂ ਪ੍ਰੋਫੈਸ਼ਨਲਸ ਨੂੰ ਕਿਉਂ ਨਹੀਂ ਹਾਇਰ ਕਰਦੇ ਆਈ ਥਿੰਕ ਪਾਰਟਨਰਸ ਬਿਜ਼ਨਸ ਕੰਸਲਟੈਂਟ ਦੇ ਉਹ ਫਾਊਂਡਿੰਗ ਪਾਰਟਨਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਨੇ ਬਿਜ਼ਨਸ ਕੰਸਲਟੈਂਟ ਹੁੰਦੇ ਕੀ ਨੇ ਆਪਾਂ ਨੂੰ ਉਹਨਾਂ ਦੀ ਜ਼ਰੂਰਤ ਕਿਉਂ ਹੈ ਤੇ ਉਹਨਾਂ ਬਾਰੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਵਾਗਤ ਹੈ ਜੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਪੰਜਾਬੀ ਅੰਗਰੇਜ਼ੀ ਜਿਹੜੀ ਤੁਹਾਨੂੰ ਵਧੀਆ ਲੱਗੇ ਬੋਲਦੇ ਹੋ ਜੀ ਆਪਣੇ ਬਾਰੇ ਦੱਸੋ ਪਹਿਲਾਂ ਥੋੜ੍ਹਾ ਜਿਹਾ ਹਾਂਜੀ ਐਬਸੋਲੂਟਲੀ ਮੈਂ UBC ਸੌਡਰ ਪੜ੍ਹਿਆ ਸੀਗਾ ਤੇ ਆਨਰਸ ਦਾ ਗ੍ਰੈਜੂਏਟ ਆ ਤੇ obviously ਮੈਂ always ਬਹੁਤ ਫੋਕਸ ਸੀਗਾ good grades ਮਿਲਣ community experience ਹੋਵੇ work experience ਮਿਲੇ ਪਰ ਮੇਰੇ mother and father ਨੇ ਬਹੁਤ emphasize ਕੀਤਾ growing up ਵੀ community ਨੂੰ ਵਾਪਸ ਦਵੋ like very good and I think that had a big impact on my journey but in university ਮੈਂ finance ਪੜ੍ਹਿਆ at Sodder ਤੇ graduation ਤੋਂ ਬਾਅਦ ਮੈਂ investment professional ਬਣਿਆ at BCI the British Columbia Investment Management Corporation. They manage essentially $250 billion of assets for BC pensioners. ਮੈਂ ਉੱਥੇ over $200 million ਦੀਆਂ ਡੀਲਾਂ ਕੀਤੀਆਂ in terms of investing in Canadian businesses. ਉਹ ਤੋਂ ਬਾਅਦ ਫਿਰ ਮੈਂ Stanford ਗਿਆ Stanford University as a researcher. So ਉੱਥੇ ਮੈਂ research ਕੀਤੀ in California. ਤੇ ਉਹ ਤੋਂ ਬਾਅਦ ਮੈਂ ਐਕਚੁਅਲੀ 4 ਸਾਲ ਲੱਗਿਆ Deloitte as a management consultant. ਤੇ as a management consultant ਮੈਂ ਕਾਫੀ Fortune 500 companies ਨੂੰ advice ਦਿੱਤੀ ਆ ਤੇ over my time in 4 years ਜਿਹੜੀਆਂ ਵੱਡੀਆਂ ਸਾਰੀਆਂ companies ਨੇ ਮੈਂ ਉਹਨਾਂ ਲਈ over $100 million save ਕੀਤਾ so ਹੁਣ ਮੈਂ actually opportunity ਮਿਲੀ ਸੀ I left Deloitte ਤੇ ਮੈਂ co-found ਕੀਤਾ ਇੱਕ business consulting firm West Haven Partners to give back to our community here. So community roots ਦੀ ਜਿਹੜੀ ਭਾਈਚਾਰੇ ਤੁਸੀਂ ਗੱਲ ਕੀਤੀ ਹੈ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਕਿਹਾ ਵੀ give back to community ਉਹਦੇ ਬਾਰੇ ਦੱਸੋ ਹਾਂਜੀ ਬਿਲਕੁਲ ਮੈਂ always ਛੋਟੇ ਹੁੰਦੇ ਤੋਂ ਦੇਖਦਾ ਸੀ my father especially ਉਹ actually TransLink ਦੇ ਵਿੱਚ ਪਹਿਲਾ ਸਰਦਾਰ ਸੀਗਾ that got hired ਤੇ ਉਹਨੇ ਆਪ ਹੋਏ ਤੁਸੀਂ ਲੋਕਲ ਹਾਂਜੀ ਮੈਂ ਲੈਂਗਲੀ ਤੋਂ ਆ ਅੱਛਾ ਤੇ yeah my father ਉਹ ਪਹਿਲਾ actually ਸਰਦਾਰ ਸੀਗਾ ਜਿਹੜਾ hired by TransLink ਸੀ ਤੇ ਉਹ ਤੋਂ ਬਾਅਦ actually ਉਹਨੇ ਪੰਜਾਬ running club start ਕੀਤਾ ਉਹ ਸਭ ਤੋਂ ਵੱਡਾ ਪੰਜਾਬੀ based running organization ਹੈ North America ਦੇ ਵਿੱਚ so I always saw like how much ਉਹ community ਨੂੰ give back ਕਰਦਾ ਸੀ and that stuck with me so ਜਦੋਂ ਮੈਂ UBC ਪੜ੍ਹਾਈ ਸ਼ੁਰੂ ਕੀਤੀ ਆ ਮੈਂ ਐਕਚੁਅਲੀ ਨੋਟਿਸ ਕੀਤਾ ਵੀ ਆਪਣੇ ਪੰਜਾਬੀ ਕਾਫੀ ਹੈ ਨਹੀਂ ਸੀ ਹਰੇਕ ਈਅਰ ਦੇ ਵਿੱਚ 10 ਤੋਂ ਘੱਟ ਪੰਜਾਬੀ ਹੁੰਦੇ ਸੀਗੇ ਤੇ ਜਦੋਂ ਮੈਂ ਹੈਲਪ ਆਊਟ ਕਰ ਸਕਦਾ ਸੀ ਜਿਹੜੇ ਛੋਟੇ ਆ ਮੇਰੇ ਤੋਂ ਮੈਂ ਉਹਨਾਂ ਨੂੰ ਕਾਫੀ ਐਡਵਾਈਸ ਦਿੰਦਾ ਸੀਗਾ ਜੌਬ ਇੰਟਰਵਿਊਜ਼ ਦੀ ਐਡਵਾਈਸ ਦਿੰਦਾ ਸੀ ਤੇ ਜਦੋਂ ਮੈਂ ਡਿਲੋਇਟ ਸ਼ੁਰੂ ਕੀਤਾ ਕੰਮ ਡਿਲੋਇਟ ਹੈਗਾ one of the world's biggest consulting firms ਉੱਥੇ ਮੈਂ ਕਾਫੀ ਟਾਈਮਸ ਅਕੇਲਾ ਹੀ ਪੰਜਾਬੀ ਹੁੰਦਾ ਸੀਗਾ So, ਮੈਂ often travel ਕਰਦਾ ਸੀ New York, London, Los Angeles, Toronto. Advice ਦਿੰਦਾ ਸੀਗਾ different CEOs of these billion-dollar companies.
And I saw that ਜਿਹੜੀ ਇਹ advice ਮਿਲਦੀ ਸੀ ਇਹ ਵੱਡੀਆਂ ਕੰਪਨੀਆਂ ਨੂੰ like a Nike or an Adidas or ਵੱਡੇ mining companies ਜਿਹੜੇ business ਆਪਣੇ community 'ਚ ਲੋਕ ਚਲਾਉਂਦੇ ਆ ਇਹਨਾਂ ਨੂੰ ਇਹ same advice ਮਿਲਦੀ ਨਹੀਂ so ਪਤਾ ਨਹੀਂ ਲੱਗਦਾ exactly ਅੱਛਾ ਹੁਣ ਮੈਨੂੰ ਐਂ ਦੱਸੋ ਵੀ ਬਿਜ਼ਨਸ ਕੰਸਲਟੈਂਟ ਦਾ ਵੀ ਟੋਟਲੀ ਨਿਊ ਹੈ ਕਮਿਊਨਿਟੀ ਦੇ ਵਿੱਚ ਅਸੀਂ ਤਾਂ ਪਲਾਨ ਕੀਤਾ ਘਰੇ ਬੈਠੇ ਪੇਰੈਂਟਸ ਘਰ ਬੈਠੇ ਹੋਏ ਕੱਲ੍ਹ ਨੂੰ ਕੰਸਟਰਕਸ਼ਨ ਕੰਪਨੀ ਸ਼ੁਰੂ ਕਰੀਏਗਾ ਯੈਸ ਰਜਿਸਟਰਡ ਇਟ 3 ਦਿਨਾਂ ਦੇ ਵਿੱਚ ਵੈਨ ਲਓ ਵਿੱਚ ਪੁੱਟ ਸਮ ਟੂਲਸ ਲੈਟਸ ਸਟਾਰਟ ਇਟ ਦੈਟਸ ਹਾਊ ਵੀ ਡੂ ਹਾਂਜੀ ਐਬਸੋਲੂਟਲੀ ਓਕੇ ਜੇ ਮੈਂ ਬਿਜ਼ਨਸ ਸ਼ੁਰੂ ਕਰਨਾ ਕੋਈ ਵੀ ਉਹਦੇ 'ਚ ਤੁਸੀਂ ਬੀਇੰਗ ਏ ਬਿਜ਼ਨਸ ਕੰਸਲਟੈਂਟ ਤੁਸੀਂ ਕੀ ਮੇਰੀ ਮਦਦ ਕਰਦੇ ਹੋ ਹਾਊ ਯੂ ਡੂ ਇਟ ਹਾਂਜੀ ਐਬਸੋਲੂਟਲੀ ਇਹ actually ਜਿਹੜੀ consulting it's still not for people that are just starting businesses primarily ਇਹ ਜਿਹੜੇ ਲੋਕਾਂ ਨੇ start ਸ਼ੁਰੂ ਕੀਤੇ ਆ ਤੇ ਚਲਾਏ ਆ business ਆਪਣੀ community 'ਚ it's to help them so basically ਜਿਹੜੀ ਮੇਰੀ background ਹੈ it's in finance operations strategy so ਜਿਨ੍ਹਾਂ ਨੇ business ਚਲਾਏ ਆ ਉਹਨਾਂ ਦੀ like ਸਭ ਤੋਂ respect ਹੈ because ਉਹਨਾਂ ਨੇ ਬਹੁਤ time ਲੱਗਿਆ business ਚਲਾਉਣ ਨੂੰ stress it's very stressful they both sacrifices ਬਣਾਏ ਆ but a lot of people ਜਿਹੜੇ business ਚਲਾਉਂਦੇ ਆ ਉਹ day to day operations ਦੇਖਦੇ ਆ ਪਰ ਇਹਨਾਂ ਨੂੰ ਉਹ same advice ਮਿਲਦੀ ਨਹੀਂ ਜਿਹੜੀ ਵੱਡੀ ਕੰਪਨੀਆਂ ਨੂੰ ਮਿਲਦੀ ਆ so for example ਆਪਣੀ consultancy ਦੇਖਦੀ ਆ financials ਸਾਰੇ businesses ਦੇ operations ਦੇਖਦੇ ਆ we see everything where there's missed opportunities for cost savings and where there's opportunities for additional revenue to be made. So business community ਦੇ ਲਈ ਜਿਸ ਤਰ੍ਹਾਂ ਉਹ ਇੱਕ ਵਧੀਆ lawyer ਰੱਖਦੇ ਆ ਇੱਕ CPA ਰੱਖਦੇ ਆ ਹਾਂਜੀ ਐਂਡ ਫਿਰ ਫੁੱਲ ਟਾਈਮ ਉਹਨਾਂ ਨੂੰ ਇੱਕ ਬਿਜ਼ਨਸ ਕੰਸਲਟੈਂਟ ਵੀ ਰੱਖਣਾ ਚਾਹੀਦਾ ਜੇ ਇਫ ਦੇ ਆਰ ਮੇਕਿੰਗ ਗੁੱਡ ਮਨੀ full time definitely not the way it works even ਜਿਹੜੀਆਂ ਵੱਡੀਆਂ ਕੰਪਨੀਆਂ ਨੇ ਆਪਾਂ essentially ਇੱਕ project ਕਰਦੇ ਆ for 12 weeks ਆਪਾਂ contractors ਆ essentially ਤੇ ਉਸ ਟਾਈਮ ਦੇ ਵਿੱਚ ਆਪਾਂ ਸਾਰਾ ਤੁਹਾਡਾ ਬਿਜ਼ਨਸ ਐਨਾਲਾਈਜ਼ ਕਰਦੇ ਹਾਂ ਤੇ ਦੇਖਦੇ ਹਾਂ ਕਿੱਥੇ ਹੋਰ ਐਫੀਸ਼ੀਐਂਟ ਬਣ ਸਕਦਾ ਫੋਰ ਐਗਜ਼ਾਮਪਲ ਇੱਕ ਟੈਕਸਟਾਈਲਸ ਬਿਜ਼ਨਸ ਸੀ ਆਪਾਂ ਇੱਥੇ ਸਰੀ 'ਚ ਉਹਨਾਂ ਨੂੰ ਕੰਸਲਟਿੰਗ ਦਿੱਤੀ ਆ ਤੇ ਓਵਰ 12 ਵੀਕਸ ਆਪਾਂ ਉਹਨਾਂ ਦੇ ਲੀਡ ਟਾਈਮਸ ਕੱਟ ਕੀਤੇ ਆ ਬਾਈ 30% ਉਹਨਾਂ ਦੇ ਨੈਟ ਮਾਰਜਨਸ ਇਨਕਰੀਜ਼ ਕੀਤੇ ਆ ਬਾਈ 6% ਤੇ ਐਕਚੁਅਲੀ ਆਪਾਂ ਓਵਰਆਲ ਵੈਲਿਊ ਕੀਤੀ ਆ ਬਿਕਾਜ਼ ਬੇਸਿਕਲੀ ਉਹਨਾਂ ਦਾ ਇੱਕ ਨਿਆਣਾ ਸੀਗਾ ਹੁਣ ਇਹ ਬਿਜ਼ਨਸ ਟੇਕ ਓਵਰ ਕਰਨਾ ਨਹੀਂ ਚਾਹੁੰਦਾ ਸੋ ਉਹ ਦੇਖਦੇ ਸੀ ਓਕੇ ਆਪਾਂ 10 ਸਾਲਾਂ 'ਚ 5 ਸਾਲਾਂ 'ਚ ਇਹ ਵੇਚ ਕੇ ਰਿਟਾਇਰ ਕਰੀਏ ਸੋ ਆਪਾਂ ਜਦੋਂ ਦੇਖਿਆ ਉਹਨਾਂ ਦਾ ਬਿਜ਼ਨਸ ਵੈਲਿਊ ਸੀਗੀ 3.5 ਮਿਲੀਅਨ ਤੇ ਆਫਟਰ 12 ਵੀਕਸ ਤੇ ਜਿਹੜੀ ਆਪਾਂ ਇੰਪਲੀਮੈਂਟ ਕੀਤੇ ਆ ਸਟ੍ਰੈਟਜੀਜ਼ within a year ਉਹਨਾਂ ਦੀ valuation approximately from 3.5 million to ਲਾ ਕੇ 5.5 million ਹੋ ਜਾਣੀ ਆ when they choose to sell ਅੱਛਾ ਰੀਅਲਿਸਟਿਕਲੀ ਕਿਉਂਕਿ ਜਿਹੜੇ ਅਸੀਂ ਫਸਟ ਜਨਰੇਸ਼ਨ ਆ ਤੁਹਾਡੇ ਡੈਡ ਵੀ ਮੈਂ ਆ ਹਾਂਜੀ ਸਾਨੂੰ ਇਹ ਚੀਜ਼ ਅਸੀਂ ਇਸ ਨੂੰ ਐਕਵਾਇਰ ਨਹੀਂ ਕਰਦੇ ਹਾਂਜੀ ਬਈ ਜਿਹੜੇ ਪ੍ਰੋਫੈਸ਼ਨਲ ਨੇ ਦੋਜ਼ ਆਰ ਦਾ ਪ੍ਰੋਫੈਸ਼ਨਲ ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਦੇ ਆਰ ਹੈਲਪਫੁਲ ਕੰਸਲਟੈਂਟਸ ਨੇ CPA ਆ ਜੇ ਤੇ ਹਾਂ ਜਦ ਅਸੀਂ ਆਪਣੇ ਆਪ ਨੂੰ ਫਸਦੇ ਹਾਂ ਕਿਤੇ ਮੰਨ ਲਓ ਮੇਰਾ ਆਡਿਟ ਹੋ ਗਿਆ ਦੈਨ ਆਈ ਰਨ ਟੂ CPA ਬਿਜ਼ਨਸ ਲੌਸ ਕਰ ਰਿਹਾ ਤਾਂ ਅਸੀਂ ਕਹਾਂਗੇ ਵੀ ਕੰਸਲਟੈਂਟ ਨੂੰ ਲਈਏ ਫਸਟ ਜਨਰੇਸ਼ਨ ਜਿਹੜੀ ਬਿਜ਼ਨਸ ਸ਼ੁਰੂ ਕਰਦੀ ਹੈ ਜਿਵੇਂ ਅਸੀਂ ਸ਼ੁਰੂ ਕੀਤਾ ਕਿਸੇ ਨੇ ਵੀ ਕੀਤਾ ਉਹ ਕਿਉਂ ਨਹੀਂ ਪ੍ਰੋਫੈਸ਼ਨਲਸ ਨੂੰ ਕਿਉਂ ਨਹੀਂ ਹਾਇਰ ਕਰਦੇ I think ਆਪਣੀ ਕਮਿਊਨਿਟੀ 'ਚ ਮਾਈਂਡਸੈਟ ਆ like I think one ਆਪਣੀ ਕਮਿਊਨਿਟੀ very focused ਆ if ਬਿਜ਼ਨਸ ਚਲਾਉਂਦੇ ਆ ਸੋਚਦੇ ਆ ਆਪਾਂ ਨੂੰ ਸਾਰਾ ਪਤਾ ਆਪਾਂ ਬਿਜ਼ਨਸ ਚਲਾ ਸਕਦੇ ਹਾਂ ਗਰੋ ਕਰ ਸਕਦੇ ਹਾਂ but sometimes it's important to step back and get advice from someone else because I think everyone that runs a business even recently Lululemon nut project ਕੀਤਾ ਸੀ when I was at Deloitte ਤੇ ਸਭ ਤੋਂ ਵੱਡੀ ਚੀਜ਼ ਆ ਉਹਨਾਂ ਨੂੰ ਪਤਾ ਵਾ ਵੀ they don't know everything ਤੇ ਇਹ ਆਪਣੀ ਕਮਿਊਨਿਟੀ 'ਚ ਥੋੜ੍ਹਾ ਜਿਹਾ ਡਿਫਰੈਂਟ ਆ ਕਹਿੰਦੇ ਆ ਵੀ ਬਿਜ਼ਨਸ ਚੱਲਦਾ ਚਲਾਈ ਚੱਲੋ ਕਿੱਡਾ ਫੋਰਚੂਨ ਐਂਡ ਐਸਟੈਬਲਿਸ਼ਡ ਕੰਪਨੀ Lululemon still they get advice ਹਾਂਜੀ ਅੱਛਾ ਹੁਣ ਮੰਨ ਲਓ ਵੀ ਕੋਈ ਸ਼ੁਰੂ ਵੀ ਕਰ ਲਿਆ ਬਿਜ਼ਨਸ ਠੀਕ ਨਹੀਂ ਚੱਲ ਰਿਹਾ ਉਹਦੇ ਵਿੱਚ ਤੁਸੀਂ ਕਿਸ ਤਰ੍ਹਾਂ ਹੈਲਪ ਕਰਦੇ ਹੋ ਹਾਂਜੀ ਬਿਲਕੁਲ ਆਪਾਂ ਸੇਮ ਤਰੀਕੇ ਨਾਲ ਹੈਲਪ ਕਰਦੇ ਹਾਂ ਪ੍ਰੋਜੈਕਟ ਲੈਣਾ ਐਗਜ਼ੈਕਟਲੀ ਪ੍ਰੋਜੈਕਟ ਲੈਣਾ ਤੇ ਆਪਾਂ ਸਕੋਪ ਦੇਖਦੇ ਹਾਂ ਵੀ ਤੁਹਾਨੂੰ ਕੀ ਚਾਹੀਦਾ ਕਿੱਥੋਂ ਚਾਹੀਦਾ ਫੋਰ ਐਗਜ਼ਾਮਪਲ ਆਪਾਂ ਹਰੇਕ ਕਾਲ 30 ਮਿੰਟ ਦੀ ਕਾਲ ਫ੍ਰੀ ਬਿਜ਼ਨਸ ਆਡਿਟ ਦਿੰਦੇ ਹਾਂ ਅਤੇ ਉਸ ਕਾਲ ਦੇ ਵਿੱਚ ਆਪਾਂ ਆਫਿਸ ਵਿਜ਼ਿਟ ਕਰਦੇ ਹਾਂ ਬਿਜ਼ਨਸ ਨੂੰ ਦੇਖਦੇ ਹਾਂ ਇਨ ਪਰਸਨ ਅਤੇ ਆਪਾਂ
ਓਵਰਆਲ ਫਰਸਟ ਓਪੀਨੀਅਨ ਫੋਰਮ ਕਰਦੇ ਹਾਂ ਅਤੇ ਉਹ ਤੋਂ ਬਾਅਦ ਆਪਾਂ ਦੱਸਦੇ ਹਾਂ ਇੰਨਾ ਟਾਈਮ ਲੱਗੂਗਾ ਅਤੇ ਇਸ ਤਰੀਕੇ ਨਾਲ ਆਪਾਂ ਤੁਹਾਡਾ ਬਿਜ਼ਨਸ ਇੰਪਰੂਵ ਕਰ ਸਕਦੇ ਹਾਂ। ਅਤੇ ਕੋਈ ਸਕਸੈਸ ਸਟੋਰੀ, ਕੋਈ ਕਮਿਊਨਿਟੀ ਦਾ ਬਿਜ਼ਨਸ ਜਿੱਥੇ ਤੁਸੀਂ ਕੰਸਲਟ ਕੀਤਾ ਹੋਵੇ ਅਤੇ ਉਹ ਠੀਕ ਚੱਲ ਰਿਹਾ ਹੋਵੇ? ਹਾਂਜੀ, ਉਹ ਇੱਕ ਟੈਕਸਟਾਈਲਸ ਕੰਪਨੀ ਹਾਂ, ਦੱਸ ਕੇ ਹਟੇ ਹੋ। ਹਾਂਜੀ, ਐਗਜ਼ੈਕਟਲੀ। ਉਹ ਐਕਚੁਅਲੀ ਇੱਥੇ Surrey 'ਚ ਬੇਸਡ ਆ ਅਤੇ ਐਗਜ਼ੈਕਟਲੀ ਦੈਟ ਉਹ ਉਹਨਾਂ ਨੇ ਅੱਛਾ ਮਿਸਟਰ ਸਿੱਧੂ, ਇਹਨੂੰ ਮੈਨੂੰ ਇਉਂ ਦੱਸਿਓ ਬਈ ਕਦ ਮੈਨੂੰ ਪਤਾ ਲੱਗੇ ਵੀ ਆਈ ਨੀਡ ਏ ਪ੍ਰੋਫੈਸ਼ਨਲ ਓਪੀਨੀਅਨ ਔਨ ਇਟ, ਵੀ ਜਦ ਆਈ ਐਮ ਨਾਟ ਡੂਇੰਗ ਗੁੱਡ ਇਨ ਬਿਜ਼ਨਸ, ਔਰ ਇਹ ਸਾਨੂੰ ਜਿਸ ਤਰ੍ਹਾਂ ਈਅਰਲੀ ਅਸੀਂ ਬਲੱਡ ਵਰਕ ਕਰਾਉਂਦੇ ਹਾਂ, ਈਅਰਲੀ ਸਾਨੂੰ ਕੰਸਲਟੈਂਟਸ ਦੀ ਲੋੜ? ਹਾਂਜੀ, ਡੂ ਵੀ ਨੀਡ ਇਟ? Absolutely. It's something ਆਪਾਂ free ਦਾ business audit ਦਿੰਦੇ ਹਾਂ ਜੇ ਕਿਸੇ ਨੇ ਵੀ ਪਤਾ ਕਰਨਾ ਵੀ could my business improve? ਇਹ ਐਵੇਂ ਨਹੀਂ ਜਿਵੇਂ ਤੁਹਾਡੀ health ਸਿਹਤ ਮਾੜੇ you go into you get bad health, you go to a doctor. You should be coming to us for consultations regardless of where your business is. ਜੇ ਤੁਸੀਂ successful business ਚਲਾਉਂਦੇ ਹੋ ਥੋੜਾ ਜਿਹਾ down a business, regardless free business audit ਆਪਾਂ ਦਿੰਦੇ ਹਾਂ ਤੇ free advice ਦੇ ਸਕਦੇ ਹਾਂ ਤੁਹਾਨੂੰ initially। ਅਤੇ ਕੁਝ ਹੋਰ ਐਡ ਔਨ ਕਰਨਾ ਹੋਵੇ ਤੁਹਾਡੀ ਇਹ ਫਸਟ ਇੰਟਰਵਿਊ ਦੇ ਵਿੱਚ, ਕਮਿਊਨਿਟੀ ਨੂੰ ਕੋਈ ਇਨਫੋਰਮੇਸ਼ਨ ਦੇਣੀ ਹੋਵੇ ਕਿਵੇਂ? ਕਿਉਂਕਿ ਅਸੀਂ ਰਿਸਕ ਟੇਕਰ ਹਾਂ ਬੇਸਿਕਲੀ। ਅਸੀਂ ਕੀ ਸੋਚਦੇ ਹਾਂ ਨਾ ਵੀ ਜਸਟ ਬੈਠੇ ਡਿਸਾਈਡ ਕੀਤਾ, ਕੌਫੀ ਦੇ ਟਾਈਮ ਮਿਲੇ ਅਤੇ ਅਸੀਂ ਸ਼ੁਰੂ ਕਰਤਾ, ਫਿਰ ਉਹਦੇ ਵਿੱਚ ਅਸੀਂ ਬੈਕ ਐਂਡ ਫੋਰਥ, ਫਿਰ ਸਕਸੈਸ ਨਹੀਂ ਹੁੰਦੇ, ਫਿਰ ਵੇਚਦੇ ਹਾਂ। ਪਾਰਟਨਰਸ਼ਿਪ ਦੇ ਵਿੱਚ ਰੌਲਾ ਪੈਂਦਾ ਜਦ ਘਾਟਾ ਪੈਂਦਾ, ਲਾਸ ਹੋਣਾ, ਫਿਰ ਇੱਕ ਦੂਜੇ ਨੂੰ ਬਲੇਮ ਕਰਨਾ, ਤੂੰ ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਮੇਰੇ ਖਿਆਲ ਕੰਸਲਟੈਂਟ ਤੁਸੀਂ ਈਵਨ ਡਿਊਟੀਜ਼ ਵੀ ਅਸਾਈਨ ਕਰਦੇ ਆ ਜੇ ਕਿਸੇ ਨੂੰ ਇੰਟਰਵਿਊ ਕਰਕੇ ਪਾਰਟਨਰ ਨੇ ਉਹਦੀਆਂ ਦੀਆਂ ਸਕਿੱਲ ਸੈੱਟ ਕਰਕੇ ਵੀ ਹਰਜੀਤ ਯੂ ਆਰ ਗੁੱਡ ਇਨ ਦਿਸ ਐਂਡ ਪਰਮ ਯੂ ਆਰ ਗੁੱਡ ਇਨ ਦਿਸ, ਇੱਥੇ ਤੱਕ ਵੀ ਜਾਣਦੇ ਆ, ਸਮਝਾਉਂਦੇ ਆ? Absolutely. Even ਜਦੋਂ ਮੈਂ different companies ਨਾਲ ਕੰਮ ਕਰਦਾ ਸੀ with their CEOs, their CFOs, COOs, ਆਪਾਂ leadership sessions host ਕਰਦੇ ਸੀ। ਉਹ ਹਰੇਕ ਲੀਡਰ ਦੇ ਕੁਆਲਿਟੀਜ਼ ਦੇਖਦੇ ਸੀ। ਈਵਨ ਆਪਾਂ ਇੱਥੇ ਤੱਕ ਵੀ ਜਾਂਦੇ ਸੀ, ਆਪਾਂ ਪਰਸਨੈਲਿਟੀ ਟੈਸਟ ਐਡਮਿਨਿਸਟਰ ਕਰਦੇ ਸੀ in order to see ਲੋਕਾਂ ਦੇ ਸਟਰੈਂਥਸ ਕਿੱਥੇ ਆ, ਉਹਨਾਂ ਦੇ ਵੀਕਨੈਸਿਸ ਕਿੱਥੇ ਆ, ਅਤੇ ਕਿਵੇਂ ਇੰਪਰੂਵ ਕਰੀਏ ਟੀਮ ਵਰਕ ਨਾਲ। ਅਤੇ ਕਿਸੇ ਬਿਜ਼ਨਸ ਨੂੰ ਪਤਾ ਕਰਨਾ ਹੋਵੇ ਵੀ ਉਹਦਾ ਵਰਥ ਕੀ ਹੈ, ਫਿਰ ਕਿਵੇਂ ਤੁਸੀਂ ਸਮਝਾਉਂਦੇ ਹੋ? ਕਿਉਂਕਿ ਕਈ ਫੀਲ ਇਹ ਕਰਦੇ ਨੇ, ਹਵਾ ਦੇ ਵਿੱਚ ਇਹ ਗੱਲ ਕਰਦੇ ਆਈ ਵਰਥ 5 million 7 10, ਪਰ ਤੁਸੀਂ ਐਜ਼ ਏ ਕੰਸਲਟੈਂਟ ਫਿਰ ਕਿਵੇਂ ਕੰਸੀਡਰ ਕਰਦੇ ਹੋ ਵੀ ਇਹ ਬਿਜ਼ਨਸ ਆਹ ਵਰਥ ਹੈ? ਹਾਂਜੀ, ਬਿਲਕੁਲ। ਮੈਂ ਐਕਚੁਅਲੀ ਪਹਿਲਾਂ BCI ਐਜ਼ ਆਈ ਸੈਡ ਕੰਮ ਕਰਦਾ ਹੁੰਦਾ ਸੀ, ਦ ਬ੍ਰਿਟਿਸ਼ ਕੋਲੰਬੀਆ ਇਨਵੈਸਟਮੈਂਟ ਮੈਨੇਜਮੈਂਟ ਕਾਰਪੋਰੇਸ਼ਨ, ਅਤੇ ਉੱਥੇ ਐਜ਼ ਐਨ ਇਨਵੈਸਟਰ ਜਿਵੇਂ ਮੈਂ ਕਿਹਾ, ਮੈਂ over $200 million ਦੀਆਂ ਡੀਲਾਂ ਕੀਤੀਆਂ, ਇਨਵੈਸਟਮੈਂਟਸ ਇਨਟੂ ਬਿਜ਼ਨਸਿਸ ਦੈਟ ਆਰ ਓਨਡ ਬਾਈ ਕਨੇਡੀਅਨਸ। ਅਤੇ what I specialize in as well is doing business valuations. So, a lot of business owners ਕਹਿ ਹੁੰਦੇ ਆ ਵੀ, ਆਪਾਂ last year 2 million ਬਣਾਇਆ, 3 times multiple ਲਾ ਕੇ 6 million ਦਾ business ਵਿਕੂਗਾ। Not always. A lot of different things need to be considered. ਮੈਂ finance ਦੇ ਵਿੱਚ ਵੀ ਕੰਮ ਕੀਤਾ ਪਹਿਲਾਂ, consulting ਦੇ ਵਿੱਚ ਵੀ। ਕਾਫੀ process ਆ ਜਦੋਂ ਤੁਸੀਂ business ਵੇਚਣਾ, full valuation ਕਰਨੀ ਪੈਂਦੀ ਆ, ਅਤੇ ਉਹ ਸਰਵਿਸ ਆਪਾਂ ਵੀ ਕਰਦੇ ਹੁੰਦੇ ਆ। ਸਮਾਲ ਅਤੇ ਮਿਡ ਸਾਈਜ਼ ਬਿਜ਼ਨਸ ਕੀ ਥ੍ਰੈਸ਼ਹੋਲਡ ਆ ਤੁਹਾਡੀ ਵੀ ਜਿੱਥੇ ਤੁਸੀਂ ਕੰਸਲਟੈਂਟ ਕਰਦੇ ਹੋ? ਇਹ ਕੋਈ ਸਪੈਸੀਫਿਕ ਟਰਮਸ ਹੈ ਜਿੱਥੇ ਤੁਸੀਂ ਇਨਵੋਲਵ ਹੁੰਦੇ ਹੋ, ਔਰ ਐਨੀਵਨ ਕਾਲ ਯੂ ਗੋ ਐਂਡ ਕੰਸਲਟ? ਟਿਪਿਕਲੀ ਆਪਾਂ the thing is, ਜਿਹੜੇ ਮੈਂ ਪਹਿਲਾਂ ਵੱਡੀ ਕੰਪਨੀ 'ਚ ਕੰਮ ਕਰਦਾ ਸੀ, Deloitte, they would take billion-dollar companies only. You have to be making a lot of money. ਮੇਰਾ ਫੋਕਸ ਆ, ਮੈਂ ਇੱਥੇ ਐਕਚੁਅਲੀ ਮੈਨੂੰ ਓਪਰਚੁਨਿਟੀ ਮਿਲੀ ਸੀ, ਮੈਂ ਨਿਊਯਾਰਕ ਜਾ ਸਕਦਾ ਸੀ, ਉੱਥੇ ਕੋਰਪੋਰੇਟ ਕੰਮ ਕਰ ਸਕਦਾ ਸੀ ਇਨ ਕੰਸਲਟਿੰਗ ਸਟਿਲ। ਮੈਂ ਚੂਜ਼ ਕੀਤਾ ਵੀ ਮੈਂ ਇੱਥੇ ਕਮਿਊਨਿਟੀ 'ਚ ਰਵਾਂ, ਕਮਿਊਨਿਟੀ ਬਿਜ਼ਨਸਿਸ ਨੂੰ ਇੰਪਰੂਵ ਕਰਾਂ। ਸੋ ਜੇ ਕਿਸੇ ਦਾ ਬਿਜ਼ਨਸ if they're making $500,000, $2 million or more per year in revenue, ਉਹ ਮੇਰੇ ਨਾਲ ਗੱਲ ਕਰ ਸਕਦੇ ਆ, ਆਪਾਂ ਉੱਥੋਂ ਤੋਂ ਲਾ ਕੇ we can really help them. ਅਖੀਰ ਦੇ ਵਿੱਚ ਕੋਈ ਹੋਰ ਮੈਸੇਜ, ਕੰਟੈਕਟ ਨੰਬਰ, how they can reach you? Yeah, absolutely. ਆਪਣੀ ਵੈਬਸਾਈਟ ਹੈਗੀ ਆ www.westhaven.com, westhavenpartners.com. westhavenpartners.com. Correct. Or you can call us. Our phone number is 604-332-1578. ਪੰਜਾਬ ਗਏ ਹੋ ਕਦੇ?
ਕਿੰਨੀ ਵਾਰ ਗਏ ਹੋ ਪੰਜਾਬ? ਹਾਂਜੀ ਮੈਂ 3 ਵਾਰੀ ਗਿਆ। ਓਕੇ Yeah. ਥੈਂਕ ਯੂ Okay, thank you. ਸੋ ਮਚ, ਬੈਸਟ ਵਿਸ਼ੇਸ।